Hey, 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 hey
पिछले हफ्ते तो एक टॉपिक सामने आया सी जेड़ा तो साझा कर रहा सी कि बोली ते अखर एक दोनों चीजां संसार दी किरत निरंकार दी नहीं भावना निरंकार दी किरत अखर लिपि मनुख ने बनाई आवाज नाद शब्द प्रभु ने पैदा किया उस नाद नु तरतीब दे के कंट्रोल करके बोली मनुख ने बनाई भावनावान उजागर कर प्रगट कर निश्चित कर दी नाद की वो शैली पिछली बार शब्द आया नाद जड़ा है वो भी अपने थावे अक्षर उन अक्षरों जोड़ के शब्द बने बड़ा विस्तार ना पिछली बार का इस सब्जेक्ट से मैं अगे तोड़ना चाहता सी एहो कारण है लफज आए सन वो रब इन अक्षर के घेरे विच नहीं आता शब्द से तिर भवन पर वधारे अखर पढ़ पर वेद विचारे ते आखरी लाइन सी दृष्ट मान जेड़ा दिसदा होवे अखर दृष्ट मान अखर है जेता नानक पार ब्रह्म निरले पा अखरां विच नहीं सब कुछ अखरां विच ही निश्चित कर लिया इसलिए चार अखरां दा नाम वाहिगुरु रख लिया चार दे पांच नहीं हो सकते बंद चार दे तीन भी नहीं हो सकते बंद ते रब बंधन नहीं बंधन ते मुक्ता घट घट जुगता कह ना सको हर जैसा बंधन मुकुट संतो मेरी राख बंधन ने वो सीमा तो रहता उनका खेतर कोई गिने मिथ्या नहीं
कोई न जाने तेरा केता ते बड़ी बंधन पा दिता था। यो कारण है वह इन्होंने अखर के बंधन तो निरले हो गया। दृष्टमान अखर है चेता नानक पार ब्रह्म निरले पा। उस दिन शब्द इस प्रकरण के इस टिकाने ते पुजे सा प्रभु जरा है वह दिसदा नहीं सूक्ष्म है लिखता वो भी नहीं दिसदा उनकी लिखत भी नहीं दिसदी। इसलिए असी पढ़ नहीं सकते मान लेने तो काई सी हाथ कलम अगम मस्तक लिखावती गुरबाणी उन्हें हाथ में कलम फड़ी हुई थोड़े मत्थे दे लेख लिख रहे ना उनकी कलम दिसदी है ना उनके लिखे हुए लेख पढ़े जाने ना वो दिसदा सारा कुछ सोचा। असि जो कभी कुछ वर्त जाता है ना आखिद लेखा में ही है अपने मत्थे दे लेख पे भोगता है पता क्यों नहीं लगा है मत दे लेखी क्योंकि तू पढ़ नहीं सकता वो सूक्ष्म है उनकी लिखत भी सूक्ष्म है ते जिस कलम नाल लिखदा है सारी भी सूक्ष्म कलम अगम मस्तक लिखावती उर्ज है वो सब सारे दे नाल रहिंदा फिर दिसदा नहीं ना लिखारी दिसदा ना कलम दिसदी ना उंदी लिखत दिसदी सूक्ष्म है। एक ख्याल कर जे उंदे नाल मिलना होवे ते तुहानूं भी सूक्ष्म राह ही अपनाना पैंदा। इन्हों सड़कों पर चल के गुरुद्वारे चले जाओ उसे जाके कई रब न मिल बिल्कुल सब अडंबर है मिलन के राह भी बड़े सूक्ष्म ने उनका टिकाणा भी बड़ा सूक्ष्म है उन्होंने मिलन के साधन भी बड़े सूक्ष्म ने। जिन्नी देर मनुख उस सूक्ष्म राह नहीं अपना ना उन्नी देर मिलाप नहीं गुरबाणी किसी गल पढ़ते ख्याल दिता कहते जे वो सूक्ष्म है उनकी कलम सूक्ष्म है लिखता है पर पढ़िया नहीं जाता सानू पता नहीं लगता जे उनके नाल जुड़ना हो उनके नाल मेल करना हो ते फिर साड़ी कुल केड़ी कलम है साड़ी कुल केड़ी स्याही है साड़े केड़े लिखण दे तरीके ने कि वह भी सूक्ष्म हो सारा सुभा साड़े में आवे ता ही मिली है सुभा करके मेल है होर तो कोई है नहीं। मैं एक बार अर्ज की ये बाबा कबीर जी ने एक गल आखी ना कि संतन संत कबीरा बिगड़े सो कबीर रामे हुए ने बिगड़े तो कबीर का कोई कद वड्डा छोटा नहीं होगा उनका रंग नहीं बदलेगा उनकी शरीरिक शक्ल भी बदले सिर्फ उनका सुभाव बदल गया उनके गुण बदल गए उनदियां आदतां बदल गईं सुभा ही मिलाप है ते जे उनका लिखने का सुभा ऐसा है कि उनकी लिखत नहीं दिसदी तेनों भी वो तरीका अपनाना पड़ेगा क्योंकि वे सूक्ष्म हो अज का मसला यह है। मैं कह लगी ख्याल कर आ कलम जड़ी है यह स्याही जड़ी है एक कागज जड़ा है
ਇਹ ਹਮੇਸ਼ਾ ਨਹੀਂ ਰਹਿਣ ਵਾਲਾ। ਇਹਦੀਆਂ ਲਿਖਤਾਂ ਤੇ ਨਾ ਖਿਓ, ਕੋਈ ਗੁੱਟ ਕੇ ਲਿਖ ਲਵੇ, ਲਿਖ ਕੇ ਜੇਬ ਵਿੱਚ ਪਾ ਲਵੇ। ਇੱਕ ਵਾਰ ਅਸ ਕੀਤੀ ਸੀ ਕਿ ਇਸਲਾਮੀ ਮੁਲਕ ਕਈ ਐਸੇ ਨੇ ਮਿਡਲ ਈਸਟ ਜਿੱਥੇ ਤੁਸੀਂ ਗੁਪਤਾ ਲੈ ਕੇ ਨਹੀਂ ਜਾ ਸਕਦੇ। ਕੋਈ ਵੀ ਕਿਸੇ ਗੈਰ ਧਰਮ ਦੀ ਕੋਈ ਗੱਲ ਲਿਖੀ ਹੋਈ ਪੁਸਤਕ ਕਿਤਾਬ ਤੁਹਾਡੇ ਨਾਲ ਨਹੀਂ ਜਾ ਸਕਦੀ। ਮੈਂ ਕੀਤੀ ਸੀ ਕੱਢ ਲੈਂਦੇ ਨੇ, ਰੱਖ ਲੈਂਦੇ ਨੇ, ਪਰ ਕਿਹੜੀ ਅਜੀਬ ਗੱਲ ਹੈ, ਜੇ ਜਪਜੀਤ ਸਾਹਿਬ ਤੁਹਾਨੂੰ ਜ਼ਬਾਨੀ ਯਾਦ ਹੋਵੇ, ਅੰਦਰ ਆ ਜਾਏ, ਹਿਰਦੇ ਵਿੱਚ ਟਿਕ ਜਾਏ, ਕੋਈ ਕੱਢ ਸਕਦਾ? ਕੋਈ ਮੈਂਟਲ ਡਿਟੈਕਟਰ ਐਸਾ ਹੈਗਾ ਜਿਹੜਾ ਵੇਖੇ ਦੇ ਅੰਦਰ ਜਪਜੀਤ ਸਾਹਿਬ ਕੱਢ ਲਓ, ਛੱਡ ਕੇ ਜਾਵੇ? ਕਿਹੜਾ ਸੂਖਸ਼ਮ ਹੈ, ਕਿਸੇ ਮੈਂਟਲ ਡਿਟੈਕਟਰ ਵਿੱਚ ਨਹੀਂ ਆਉਂਦਾ। ਸਹੀ ਨਾਲ ਲਿਖਿਆ ਹੋਇਆ ਹੁੰਦਾ, ਕਲਮ ਨਾਲ ਲਿਖਿਆ ਹੋਇਆ ਹੁੰਦਾ। ਸਗੋਂ ਕਿਹੜਾ ਖੂਬਸੂਰਤ ਫੈਸਲਾ ਦਿੱਤਾ, ਕਹਿਣ ਲੱਗੇ ਤਲੋ ਮਸਾਜਨੀ ਕੀ ਇਕੱਠੇ ਕਰਦਾ। ਮੈਂ ਧਾਰਮਿਕ ਗ੍ਰੰਥ ਲਿਖਣਾ, ਮੈਂ ਪ੍ਰਭੂ ਦੀਆਂ ਸਿਫਤ ਸਲਾਹਾਂ ਲਿਖਣੀਆਂ ਨੇ, ਮੰਨ ਲਓ ਚੰਗੀ ਚੀਜ਼ ਹੈ ਮੈਂ, ਪਰ ਦੇਖਿਓ ਗੁਰੂ ਸਾਨੂੰ ਕਿੱਥੇ ਲਿਜਾਣਾ ਚਾਹੁੰਦੇ। ਕਹਿੰਦੇ ਤੂੰ ਕਲਮ ਸਿਆਹੀ ਇਕੱਠੀ ਕਰ, ਖਤਮ ਹੋਏ ਗੁਣ ਖਤਮ ਨਹੀਂ ਹੋਣੇ, ਕਿੰਨੇ ਕੁ ਲਿਖੇਗਾ। ਆ ਬਾਬਾ ਕਬੀਰ ਜੀ ਦਾ ਹੁਣ ਇਹ ਸ਼ਬਦ ਆਇਆ ਸੀ, ਸਤ ਸਮੁੰਦਰ ਨਸ ਕਰੋ, ਸੱਤਾਂ ਸਮੁੰਦਰਾਂ ਦੀ ਸਿਆਹੀ ਬਣਾ ਲਓ। ਜਿੰਨੇ ਬਨਸਪਤੀ ਇਸ ਸੰਸਾਰ ਦੀ ਉਹਦੀਆਂ ਕਲਮਾਂ ਕੱਟ ਲਵਾਂ। ਹੁਣ ਕੀ ਸੋਚੋ ਰੱਬ ਨੂੰ ਬਿਆਨ ਕਰਨ ਲਈ ਇੰਨਾ ਵੱਡਾ ਅਡੰਬਰ, ਸਾਤ ਸਮੁੰਦਰ ਮਸ ਕਰੋ, ਕਲਮ ਕਰੋ ਬਣ ਰਾਏ। ਦੱਸੋ ਤਾਂ ਕਾਗਜ਼ ਜਾਓ, ਜਿੰਨੀ ਧਰਤੀ ਇਹ ਸਾਰੀ ਨੂੰ ਕਾਗਜ਼ ਬਣਾ ਲਵਾਂ। ਬਾਬਾ ਕਬੀਰ ਜੀ ਦਾ ਖਿਆਲ, ਸਾਤ ਸਮੁੰਦਰ ਮਸ ਕਰੋ, ਕਲਮ ਕਰੋ ਬਣ ਰਾਏ, ਬਸੋ ਦਾ ਕਾਗਜ਼ ਜੋ ਕਰੋ, ਹਾਰਜਾ ਸੋ ਲਿਖਣ ਨਾ ਜਾਏ, ਮੁੱਕ ਜਾਓ। ਬਸੋ ਦਾ ਕਾਗਜ਼ ਬਣ ਰਾਜ ਕਰਨ, ਲਿਖਣ ਕੋ ਜੇ ਹੋਵੇ ਪਵਨ, ਪਵਨ ਨੂੰ ਲਿਖਣ ਲਈ ਲਾ ਦਿਆਂ, ਕਿਉਂਕਿ ਬੜੀ ਤੇਜ਼ ਹੈ, ਬੜੀ ਤੇਜ਼ੀ ਨਾਲ ਲਿਖਦੀ, ਇੰਨੀ ਤੇਜ਼ ਸਪੀਡ ਸਾਡੇ ਲਿਖਣ ਦੀ ਨਹੀਂ ਹੋ ਸਕਦੀ। ਸਿੱਧਾ ਕਾਗਜ਼ ਬਣ ਰਾਜ ਕਰੋ, ਲਿਖਣ ਕੋ ਜੇ ਹੋਵੇ ਪਵਨ, ਬੇਅੰਤ ਅੰਤ ਨਾ ਜਾਈ ਪਾਇਆ ਕਹੀ ਨਾਨਕ ਚਰਨ ਸਰ। ਕਲਮ ਸਿਆਹੀ ਤੇ ਕਾਗਜ਼, ਤੈਨੂੰ ਪਤਾ ਹੋਵੇ ਇਹ ਚੀਜ਼ ਨਾਲ ਨਹੀਂ ਜਾਣੀ। ਕਿਸੇ ਲਿਖਤ ਨੂੰ ਵਾਰ ਵਾਰ ਸੰਭਾਲਣ ਦੀ ਉਹਦੇ ਉਤਾਰੇ ਕਰਕੇ ਰੱਖਣ ਦੀ ਕਿਉਂ ਲੋੜ ਪੈਂਦੀ, ਕਿਉਂ ਕਿਉਂ ਨਹੀਂ ਚਲਾ ਜਾਣਾ? ਕਲੋ ਮਸਾਜਮੀ ਜਾਏ ਸੀ, ਲਿਖਿਆ ਵੀ ਨਾ ਲੈ ਜਾ, ਜਿਹਦੀ ਲਿਖਤ ਹੈ ਉਹ ਵੀ ਖਤਮ ਹੋ ਜਾਂਦੀ, ਲਿਖਿਆ ਵੀ ਨਾ ਲੈ ਜਾ। ਇਸ ਲਈ ਖਿਆਲ ਕਰ,
ਉਹ ਲਿਖ ਜਿਹੜੀ ਚੀਜ਼ ਜਾਏ ਉਹ ਤੇਰੀ ਇਸ ਕਲਮ ਨਾਲ ਤੇਰੀ ਇਸ ਸਿਆਹੀ ਨਾਲ ਤੇਰੇ ਇਸ ਕਾਗਜ਼ ਨਾਲ ਨਹੀਂ ਲਿਖੀ ਜਾ। ਇਹ ਤਾਂ ਸਭ ਕੁਝ ਦਿਸਣ ਵਾਲਾ ਹੈ, ਦਿਸਣ ਵਾਲੀ ਚੀਜ਼ ਕਦੇ ਕਹਿੰਦੀ ਨਹੀਂ ਜੋ ਦਿਸ ਹੈ। ਸੋ ਸਗਰ ਮੇਰਾ ਸਿਉ ਖਤਮ ਹੋ ਗਿਆ। ਹੁਣ ਮਸਲਾ ਇਹ ਹੈ ਵੀ ਤੂੰ ਕੀ ਲਿਖ, ਕਿਉਂਕਿ ਮਸਲਾ ਸੀ ਪਿਛਲੀ ਵਾਰ ਦਾ ਇਹ ਕਿ ਉਹ ਪ੍ਰਭੂ ਵੀ ਲਿਖਦਾ ਦਿਸਦਾ ਨਹੀਂ, ਇਸੇ ਲਈ ਉਹ ਅੱਖਰ ਮਿਟਦੇ ਨੇ। ਆਪਾਂ ਪੜ੍ਹਨੇ ਆ ਰੋਜ਼ ਲਿਖਣੀ ਸ਼ੁਰੂ ਕਰ ਦਿੱਤੀ ਨਾ। ਸਮਾਂ ਪਾਣੀ ਵਿੱਚ ਲਿਖ ਲੇਖਣ ਲਿਖ ਲੇਖਣ ਕਾਗਜ਼ ਮਸਵਾਣੀ ਰਾਮ ਨਾਮ ਹਰ ਅੰਮ੍ਰਿਤ ਬਾਣੀ ਗੁਰਬਾਣੀ ਲਿਖ ਲੇਖਣ ਕਾਗਜ਼ ਮਸਵਾਣੀ ਰਾਮ ਨਾਮ ਹਰ ਅੰਮ੍ਰਿਤ ਬਾਣੀ ਕਾਗਜ਼ਾਂ ਤੇ ਲਿਖੀ ਫਿਰਦਾ ਕਾਗਜ਼ਾਂ ਤੇ ਪੜ੍ਹੀ ਜਾਂਦੇ। ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਰੂਪ ਵਿੱਚ ਉਹ ਵੀ ਕੇਵਲ ਪੜ੍ਹਨਾ ਅੰਦਰ ਨਹੀਂ ਲਿਜਾਂਦਾ। ਜਿੰਨੀ ਦੇਰ ਮਤ ਨੂੰ ਕਾਗਜ਼ ਨਹੀਂ ਬਣਾਉਂਦਾ, ਸ੍ਰੇਸ਼ਟ ਕਾਗਜ਼ ਹੈ ਉਹਦੇ ਉੱਤੇ ਲਿਖਿਆ ਮਿੱਠਾ ਹੈ। ਇੱਕ ਵਾਰ ਲਿਖਿਆ ਜਾਏ ਨਾ ਕਈ ਵਾਰ ਛੁੱਪ ਜਾਂਦਾ ਹੈ, ਹਰ ਇੱਕ ਕੋਲੋਂ ਸਮਾਂ ਆਉਣ ਤੋਂ ਫਿਰ ਗੁੜ ਪੈਂਦਾ। ਮਤ ਤੇ ਲਿਖਿਆ ਮਤ ਕਾਗਜ਼ ਕਰ ਸਾਰ ਪਾਓ ਕਲਮ ਕਰ ਦੱਸ ਕਿਹੜੀ ਚੀਜ਼ ਇਹਦੇ ਵਿੱਚ ਦਿਸਣ ਵਾਲੀ ਹੈ। ਮਤ ਦਿਸਦੀ ਨਾ ਭਾਓ ਦਿਸ, ਸਾਰੀਆਂ ਚੀਜ਼ਾਂ ਸੂਕਸ਼ਮ ਗੁਣ ਨੇ ਨਾ। ਭਾਓ ਨੂੰ ਭਾਵ ਪ੍ਰੇਮ ਨੂੰ ਕਲਮ ਬਣਾ ਲੈ ਤੇ ਚਿੱਤ ਨੂੰ ਲਿਖਾਰੀ ਬਣਾ। ਚਿੱਤ ਕੋਈ ਦੱਸਦਾ ਅਜੇ ਤੱਕ ਚਿੱਤ ਕੇ ਤਾਂ ਸਕੀਮ ਨਹੀਂ ਪਾਵ ਰਿਹਾ। ਚਿਤ ਚੇਤ ਕੀ ਨਹੀਂ ਪਾ ਰਿਹਾ, ਹਰ ਮਿਸ਼ਰਤ ਤੇਰੇ ਗੁਣ ਗਲਿਆ। ਅਜੇ ਤੱਕ ਚਿਤ ਲਿਖਾਰੀ ਨਹੀਂ ਬਣਿਆ, ਮਤ ਕਾਗਜ਼ ਨਹੀਂ ਬਣਿਆ।
ਖਿਆਲ ਕਰੀ ਭਾਵ ਕਰਨ ਨਹੀਂ ਬਣਿਆ ਕਿੰਨਾ ਕੁਝ ਲਿਖਣ ਕਿੰਨੇ ਗ੍ਰੰਥ ਕਿੰਨੇ ਗ੍ਰੰਥ ਮੈਂ ਇੱਕ ਵਾਰ ਕੀਤੀ ਸੀ ਕਿਹੜੀ ਅਜੀਬ ਗੱਲ ਦੁਨੀਆਂ ਦੇ ਹਰ ਸਬਜੈਕਟ ਦੇ ਵੱਖਰੇ ਵੱਖਰੇ ਗ੍ਰੰਥ ਇਕੱਠੇ ਕਰ ਲਓ ਜਿੰਨੇ ਧਰਮ ਦੇ ਨਾਮ ਥੱਲੇ ਗ੍ਰੰਥ ਨੇ ਕਿਸੇ ਸਬਜੈਕਟ ਇੱਕ ਸਬਜੈਕਟ ਤੇ ਨੇ ਕਿਸੇ ਇੱਕ ਸਬਜੈਕਟ ਤੇ ਇੰਨੇ ਗ੍ਰੰਥ ਨੇ ਜਿੰਨੇ ਧਰਮ ਨਾਮ ਤੇ ਭਾਵੇਂ ਦੁਨੀਆਂ ਦੇ ਕਿਸੇ ਵੀ ਮਜ਼ਹਬ ਨਾਲ ਸੰਬੰਧਿਤ ਹੋਏ ਧਰਮ ਦੇ ਨਾਮ ਦੇ ਗ੍ਰੰਥ ਬੜੇ ਬੜੇ ਸਭ ਤੋਂ ਜ਼ਿਆਦਾ ਹਿੰਦੂ ਧਰਮ ਦੇ ਚਾਰ ਵੇਦ ਨੇ ਛੇ ਸ਼ਾਸਤਰ ਅਠਾਰਾਂ ਪੁਰਾਣ ਸੰਤਾਲੀ ਸਿਮਰਤੀਆਂ ਬਹੁਤ ਪਰ ਮਨੁੱਖ ਇਹਨਾਂ ਵਿੱਚ ਉਲਝ ਕੇ ਰਹਿ ਗਿਆ ਇਹਨਾਂ ਵਿੱਚ ਉਲਝ ਕੇ ਰਹਿ ਗਿਆ ਕਿਉਂਕਿ ਦਿਸਣ ਵਾਲੀ ਚੀਜ਼ ਜਿਹੜੀ ਰੱਬ ਨੂੰ ਨਹੀਂ ਮਿਲਾ ਸਕਦੀ ਉੱਥੇ ਵੀ ਜਿਹਾ ਗੁਰੂ ਕਹਿੰਦੇ ਨੇ ਪਾਓ ਚਿੱਤ ਲਿਖਾਰੀ ਇੰਨਾ ਕੁ ਇਕੱਠਾ ਹੋ ਗਿਆ ਫਿਰ ਵੀ ਆਪਣੀ ਸਿਆਣਪ ਨਾਲ ਨਾ ਲਿਖੀ ਮਤ ਸੋਚੇ ਮੈਂ ਰੱਬ ਦਾ ਅੰਦਾਜ਼ਾ ਲਾ ਸਕਣਾ ਮੇਰੇ ਕੋਲ ਇਹ ਜਿਹੀਆਂ ਚੀਜ਼ਾਂ ਹੋ ਗਈਆਂ ਨੇ ਰਤਨਾ ਕੀ ਲਲਤਾ ਅਗਰ ਵਾਸ ਤਨ ਸਾਸ ਅੱਠ ਸੱਠ ਤੀਰਥ ਕਾ ਮੁੱਖ ਟਿੱਕਾ ਤਿੱਤ ਘੱਟ ਮਤ ਵਿਗਾਸ ਉਹ ਮਤ ਸ੍ਰੇਸ਼ਟ ਐਵੇਂ ਨਹੀਂ ਬਣਦਾ ਸ੍ਰੇਸ਼ਟ ਕਾਲ ਮਤ ਕਾਲ ਤਾਂ ਸਾਰੇ ਕਹਿਣ ਲੱਗੇ ਕੁੰਗੂ ਕੀ ਕਾਇਆ ਰਤਨਾ ਕੀ ਲਲਤਾ ਅਗਰ ਵਾਸ ਤਨ ਸਾਸ ਅੱਠ ਸੱਠ ਤੀਰਥ ਕਾ ਮੁਖ ਟਿੱਕਾ ਤਿੱਤ ਘੱਟ ਮਤ ਵਿਗਾਸ ਕਹਿਣ ਲੱਗੇ ਉਸ ਮਤੀ ਸਲਾਹ ਨਾ ਉਸ ਮਤ ਨਾਲ ਸਲਾਹ ਰੱਬ ਨੂੰ ਜਾਣ ਸੱਚ ਨਾਮ ਗੁਣਤਾਸ ਕਹਿਣ ਲੱਗੇ ਬਾਬਾ ਹੋਰ ਮਤ ਹੋਰ ਹੋਰ ਉਹਦੇ ਤੋਂ ਬਿਨਾਂ ਹੋਰ ਜਿੰਨੀਆਂ ਮਰਜ਼ੀ ਮਤਾਂ ਇਕੱਠੀਆਂ ਕਰ ਲੈ ਭਾਵੇਂ ਕਿਸੇ ਸਕੂਲ ਵਿੱਚੋਂ ਕਾਲਜ ਵਿੱਚੋਂ ਯੂਨੀਵਰਸਿਟੀਆਂ ਵਿੱਚੋਂ ਵਿਦਿਆਲਿਆਂ ਵਿੱਚੋਂ ਜਿੰਨੀਆਂ ਮਰਜ਼ੀ ਇਕੱਠੀਆਂ ਕਰ ਲੈ ਉਹ ਮਤਾਂ ਰੱਬ ਨੂੰ ਨਹੀਂ ਮਿਲਾ ਸਕਦੀਆਂ ਬਾਬਾ ਹੋਰ ਮਤ ਹੋਰ ਹੋਰ ਜੇ ਸੌ ਵੇਰ ਕਮਾਈਏ ਕੂੜੇ ਕੂੜਾ ਇੱਕ ਹਜ਼ਾਰ ਵਾਰ ਸੌ ਵਾਰ ਇਸੇ ਲਈ ਕਹਿ ਦਿੱਤਾ ਭਾਓ ਕਲਮ ਕਰ ਚਿੱਤ ਲਿਖਾਰੀ ਤੇ ਕਹਿਣ ਲੱਗੀ ਜੇ ਇੰਨਾ ਕੁ ਇਕੱਠਾ ਹੋ ਜਾਏ ਫਿਰ ਵੀ ਆਪਣੀ ਸਿਆਣਪ ਤੇ ਮਾਣਨਾ ਤਾਂ ਨਹੀਂ ਮੈਂ ਰੱਬ ਨੂੰ ਜਾਣਨਾ ਲਿਖ ਸਕਦਾ ਗੁਰ ਪੁੱਛ ਗੁਰੂ ਨੂੰ ਪੁੱਛ ਕੇ ਕਹਿਣ ਲੱਗੇ ਨਹੀਂ ਤਾਂ ਲਿਖਣ ਵਾਲੇ ਬੜੇ ਸੁਣ ਤੇਰੇ ਨਾਲ ਘੱਟ ਨਹੀਂ ਵਿਆਸ ਵਰਗੇ ਸਾਰੀ ਜ਼ਿੰਦਗੀ ਲਿਖਦੇ ਹੀ ਗਏ ਰਿਸ਼ੀ ਵਿਆਸ ਵਰਗੇ ਸਾਰੀ ਜ਼ਿੰਦਗੀ ਲਿਖੀ ਗਏ ਗੁਰੂ ਨੇ ਬਾਣੀ ਵਿੱਚ ਆਖਿਆ ਕਹਿਣ ਲੱਗੇ ਲਿਖੇ
ਲਿਖਣ ਵਾਲੇ ਵੀ ਸੰਸਾਰ ਦੇ ਲਿਖੇ ਗਏ ਨੇ। ਕੂੜ ਲਿਖਣ ਵਾਲਿਆਂ ਨੇ ਵੀ ਕੋਈ ਘੱਟ ਨਹੀਂ ਕੀਤੀ। ਬੜੀ ਖੂਬਸੂਰਤ ਗੱਲ ਬਾਣੀ ਵਿੱਚ ਆਖੀ, ਕਹਿਣ ਲੱਗੇ ਮੈਂ ਕਹਿਣਾ ਕਲਮ ਵੀ ਚੱਲ ਜਾਏ ਸਿਆਹੀ ਵੀ ਚੱਲ ਜਾਏ, ਜਿਹੜੇ ਕੂੜ ਲਿਖਦੇ ਉਹ ਵੀ ਹੋਵੇ ਕਲਮ ਵੀ ਚੱਲ ਜਾਏ ਸਿਆਹੀ ਵੀ ਚੱਲ ਜਾਏ ਖਤਮ ਕਾਗਜ਼ ਵੀ ਚੱਲ ਜਾਏ। ਕਹਿੰਦੇ ਮੈਨੂੰ ਤਾਂ ਇੱਥੋਂ ਤੱਕ ਮਹਿਸੂਸ ਹੁੰਦਾ ਲਿਖਾਰੀ ਵੀ ਚੱਲ ਜਾਏ। ਕਲਮ ਸੜ ਜਾਏ ਮੇਰਾ ਫੈਸਲਾ ਨਹੀਂ ਕਰਨਾ। ਸਾਡੇ ਕੋਲ ਹਰ ਗੱਲ ਦਾ ਜਵਾਬ ਸ੍ਰੀ ਗੁਰੂ ਗੋਬਿੰਦ ਸਾਹਿਬ ਹੈ। ਅਜੇ ਵੀ ਕੁਝ ਭੁਲੇਖੇ ਵਿੱਚ ਰਹਿ ਜਾਏ ਰਾਹ ਨਾ ਅਪਣਾ ਸਕਦੇ, ਸਿੱਧ ਨਾ ਲੈ ਸਕਦੇ, ਆਪਣੀ ਬਦਕਿਸਮਤੀ ਹੈ। ਇੱਥੇ ਬਸ ਨਹੀਂ ਲਿਖਣ ਵਾਲਾ ਜਲ ਬਲੋ, ਲਿਖਣ ਵਾਲਾ ਵੀ ਸੜ ਜਾਏ। ਮੈਂ ਇੱਕ ਵਾਰ ਕੀਤੀ ਸੀ ਉਹ ਹੱਥ ਚੱਲ ਜਾਣ ਜਿਹੜੀ ਕਲਮ ਨਾਲ ਇਹ ਲਿਖਿਆ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਵੇਸਵਾ ਦੇ ਚੁਬਾਰੇ ਵਿੱਚ ਗਏ, ਕਿਉਂ ਨਾ ਜਲ ਗਈ ਉਹ ਕਲਮ, ਕਿਉਂ ਨਾ ਉਹ ਲਿਖਾਰੀ ਖਤਮ ਹੋ ਗਿਆ ਜਿਹਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਪਵਿੱਤਰ ਸ਼ਖਸੀਅਤ ਨੂੰ ਵੇਸਵਾ ਦੇ ਚੁਬਾਰੇ ਤੇ ਜਾਂਦਾ ਦਿਖਾਇਆ। ਇੱਕ ਪਾਸੇ ਲਿਖਾਰੀ ਲਿਖ ਰਿਹਾ ਤੇ ਭਾਈ ਜੋਗਾ ਸਿੰਘ ਜਾਂਦਾ ਉਹਨੂੰ ਬਚਾਉਂਦਾ, ਤੇ ਦੂਜੇ ਪਾਸੇ ਆਪ ਜਾਂਦਾ। ਫਿਰ ਜਾਂਦਾ ਵੀ ਕਿਸ ਲਈ? ਦੇਵੀ ਦਾ ਮੰਤਰ ਸਿੱਖਣ ਵਾਸਤੇ। ਮੈਂ ਤਾਂ ਹੈਰਾਨ ਹਾਂ ਕਿਉਂ ਨਹੀਂ ਅਸੀਂ ਉਸ ਕਲਮ ਨੂੰ ਪਛਾਣਦੇ। ਸਾਡਾ ਦੁਖਾਂਤ ਹੈ ਕਿ ਅਸੀਂ ਮਸਤ ਹੋ ਕੇ ਸੁਣਨ ਜਾਣਾ ਹੈ, ਪਛਾਣ ਨਹੀਂ। ਗੁਰੂ ਬਾਣੀ ਤਾਂ ਕਹਿ ਲੈ ਚੱਲ ਜਾ ਲਿਖਣ ਵਾਲਾ ਜਲ ਬਲੇ, ਲਿਖਣ ਵਾਲਾ ਜਲ ਬਲੇ, ਜਿਨ ਲਿਖਿਆ ਦੂਜਾ ਭਾਵ। ਇਹਨਾਂ ਲਿਖਤਾਂ ਨਾਲ ਗੁਰੂ ਗੋਬਿੰਦ ਸਿੰਘ ਸਾਹਿਬ ਨਾਲ ਮੇਲ ਨਹੀਂ ਹੁੰਦਾ, ਰੱਬ ਨਾਲ ਮੇਲ ਨਹੀਂ। ਕਹਿਣ ਲੱਗੇ ਭਲਿਆ ਉਹ ਸੂਖਮ ਹੈ ਤੇ ਆਹ ਵੱਡੇ ਵੱਡੇ ਗ੍ਰੰਥ ਲਿਖ ਕੇ ਜੇ ਤੂੰ ਆਖੇ ਰੱਬ ਨੂੰ ਮਿਲ ਕਮਾ ਨਹੀਂ, ਬਲਕਿ ਇੱਕ ਖਿਆਲ ਕਰੀ ਜੇ ਉਹਨੂੰ ਮਿਲਣਾ ਹੈ ਤੇ ਉਹਦੇ ਗੁਣ ਲਿਖਣ ਲਈ ਕਿਸੇ ਕਲਮ ਦੀ ਮੁਤਾਜੀ ਨਹੀਂ, ਕਿਸੇ ਸਿਆਹੀ ਦੀ ਲੋੜ ਨਹੀਂ, ਕਿਸੇ ਕਾਗਜ਼ ਦੇ ਮੁਤਾਜ ਨਾ ਹੋ, ਬਲਕਿ ਕੀ ਕਰ ਹਿਰਦੇ ਕਿਉਂ ਇਕੱਠੀ ਕਰਨਾ
चलो कागज सूक्ष्म स्याही उन्दे गुणां नूं हिरदे विच हिरदे दे मत दे कागज ते लिखिया जाए तां मिला दो गीतां दे इस सब्जेक्ट ते श्री गोबिंद साहिब दी अगवाई विच इत्थे पुज्जे आ के उन्दे गुण मत ते लिख हिरदे ते लिख ताकि वो कदी तेरे तो विसरण ना तेरे को खो ना सके कोई किसी बॉर्डर ते तेरे को रखा ना सके आखे पार नहीं हो सकता जे तेरे हिरदे ते लिखिया होएगा तेरी मत ते लिखिया होएगा ਇਹਨਾਂ ਸ਼ਬਦਾਂ ਨਾਲ ਖਿਮਾ ਦਾ ਜਾ ਚੁੱਕਾ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।